ਬੁੱਧ ਸੱਚੇ ਦਰਬਾਰ ਕੀ। ਹਾਲੇ ਵੀ ਹਾਲੇ ਵੀ ਹਾਂ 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 ਸੋ ਆਓ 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 ਕਹਿੰਦੇ ਨੇ ਰੁੱਖ ਲਾਓਗੇ ਤਾਂ ਛਾਂ ਮਿਲੇਗੀ, ਰੁੱਖ ਲਾਓਗੇ ਤਾਂ ਛਾਂ ਮਿਲੇਗੀ, ਪੈਸਾ ਲਾਓਗੇ ਤਾਂ ਥਾਂ ਮਿਲੇਗੀ, ਤੇ ਜੈਕਾਰਾ ਲਾਓਗੇ ਤਾਂ ਮਾਂ ਮਿਲੇਗੀ। ਆ ਪਲੀਜ਼ ਬੱਚਿਆਂ ਨੂੰ ਬਿਠਾ ਦਿਓ ਪਲੀਜ਼, ਇਹ ਦਰਬਾਰ ਦੀ ਮਰਿਆਦਾ ਨਹੀਂ ਹੈ, ਪਲੀਜ਼ ਮੇਰੀ ਬੇਨਤੀ ਹੈ। ਆ ਛੋਟੇ ਛੋਟੇ ਬੱਚਿਆਂ ਨੂੰ ਪਲੀਜ਼ ਬਿਠਾ ਦਿਓ ਪਲੀਜ਼, ਇਹਨਾਂ ਨੂੰ ਬੇਨਤੀ ਹੈ। ਸੋ ਆਓ ਇੱਕ ਹਾਜ਼ਰੀ ਪਾਵਨ ਜੋਤ ਦੇ ਚੰਨਾਂ 'ਚ, ਉਸ ਤੋਂ ਬਾਅਦ ਇੱਕ ਹਾਜ਼ਰੀ ਬਾਬਾ ਬਜਰੰਗ ਬਲੀ ਦੇ ਚੰਨਾਂ 'ਚ, ਉਸ ਤੋਂ ਬਾਅਦ ਗਗਨ ਜੀ ਮਸਤਾਨਾ ਮੇਰਾ ਛੋਟਾ ਵੀਰ ਮਾਂ ਦੇ ਦਰਬਾਰ 'ਤੇ ਸੁੰਦਰ ਸੁੰਦਰ ਹਾਜ਼ਰੀਆਂ ਦੇ ਨਾਲ ਪਾਵਨ ਜੋਤ ਦੇ ਚੰਨਾਂ 'ਚ ਅੱਜ ਸੋਜਪੁਰ ਦੀ ਪਾਵਨ ਧਰਤੀ ਦੇ ਅੰਦਰ, ਅੱਜ ਵਧਵਾ ਪਰਿਵਾਰ ਦੇ ਅੰਦਰ, ਹੋਰ ਜਾਗਰਣ ਦੇ ਅੰਦਰ ਸੁੰਦਰ ਸੁੰਦਰ ਹਾਜ਼ਰੀਆਂ, ਆਪਣੀ ਹਾਜ਼ਰੀ ਕਿ ਆਓ। ਸਾਰੀ ਦੁਨੀਆਂ ਜਾਣਦੀ ਹੈ ਮਾਂ ਜਾਗਦੀ ਰਹਿੰਦੀ ਹੈ, ਜਗਦੀਆਂ ਜੋਤਾਂ ਵਾਲੀ ਤਾਈਓ ਤੈਨੂੰ ਦੁਨੀਆਂ ਕਹਿੰਦੀ, ਕਹਿੰਦੇ ਸੱਚੇ ਦਰਬਾਰ ਕੀ। ਸੋ ਆਓ ਪਹਿਲਾਂ ਲਵਾ ਦੀ, ਪਹਿਲਾਂ ਲਵਾ ਦੀ, ਪਹਿਲਾਂ ਜੋਤ ਦੀ ਰਾਜਾ ਬਾਅਦ ਲਵਾ ਦੇ, ਕਹਿੰਦੇ ਸੱਚੇ ਦਰਬਾਰ ਕੀ। ਜੈਕਾਰਾ ਜਵਾਲਾ ਮਈਆ ਜੀ ਦਾ, ਪਲੀਜ਼ ਜਿਹੜੇ ਗੱਲਾਂ ਕਰ ਰਹੇ ਆ ਪਲੀਜ਼ ਗੱਲਾਂ ਵੱਲ ਧਿਆਨ ਨਾ ਕਰਦੇ, ਆਪਾਂ ਪਾਵਾਂ ਜੋਤ ਦੇ ਚਰਨਾਂ 'ਚ ਬੈਠ ਕੇ ਆਇਆ, ਆਪਣਾ ਕੀਮਤੀ ਸਮਾਂ ਕੱਢ ਕੇ ਆਇਆ। ਸੋ ਆਓ ਪਾਵਾਂ ਜੋਤ ਦੇ ਚਰਨਾਂ 'ਚ, ਪਾਵਾਂ ਜੋਤ ਦੀ ਆਰਾਧਨਾ ਦੇ ਨਾਲ, ਸੁੰਦਰ ਸੁੰਦਰ ਹਾਜ਼ਰੀਆਂ ਦੇ ਨਾਲ, ਜੈਕਾਰਾ ਜਵਾਲਾ ਮਈਆ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਾਰੀ ਦੁਨੀਆ ਜਾਣਦੀ ਏ ਮਾਂ ਜਾਗਦੀ ਰਹਿੰਦੀ ਏ, ਸਾਰੀ ਦੁਨੀਆ ਜਾਣਦੀ ਏ ਮਾਂ ਜਾਗਦੀ ਰਹਿੰਦੀ ਏ, ਜਗਦੀਆਂ ਜੋਤਾਂ ਵਾਲੀ ਤਾਈਓ ਦੁਨੀਆ ਕਹਿੰਦੀ ਏ। ਮਿੱਠੀ ਮਿੱਠੀ ਤਾੜੀ ਦੇ ਨਾਲ ਆਪਾਂ ਪਾਵਨ ਜੋਤ ਦੇ ਚਰਨਾਂ 'ਚ ਹਾਜ਼ਰੀ ਭਰਦੇ, ਸਭ ਨੇ ਹਾਜ਼ਰੀ ਦੇਣੀ ਹੈ, ਔਰ ਉਸ ਤੋਂ ਬਾਅਦ ਗਗਨ ਜੀ ਮਸਤਾਨਾ ਮਾਂ ਦੇ ਦਰਬਾਰ 'ਤੇ ਹਾਜ਼ਰੀ ਲੈ ਕੇ ਆ ਰਹੇ ਨੇ। ਆਓ ਸਾਰੀਆਂ ਮੇਰੀਆਂ ਭੈਣਾਂ, ਸਾਰੇ ਮੇਰੇ ਵੀਰ, ਮਿੱਠੀ ਮਿੱਠੀ ਤਾੜੀ ਦੇ ਨਾਲ ਪਾਵਨ ਜੋਤ ਦੀ ਆਰਾਧਨਾ, ਪਾਵਨ ਜੋਤ ਦਾ ਆਹਵਾਨ, ਜੋਤਾਂ ਦੀ ਹਾਜ਼ਰੀ ਭਰਦੇ। ਸੋ ਕਿਸ ਤਰ੍ਹਾਂ ਸਾਰੀ ਦੁਨੀਆ ਜਾਣਦੀ ਏ ਮਾਂ ਜਾਗਦੀ ਰਹਿੰਦੀ ਏ, ਸਾਰੀ ਦੁਨੀਆ ਜਾਣਦੀ ਏ ਮਾਂ ਜਾਗਦੀ ਰਹਿੰਦੀ ਏ, ਸਾਰੀ ਦੁਨੀਆ ਜਾਣਦੀ ਏ ਮਾਂ ਜਾਗਦੀ ਰਹਿੰਦੀ ਏ, ਸਾਰੀ ਦੁਨੀਆ ਜਾਗਦੀ ਏ ਮਾਂ ਜਾਗਦੀ ਰਹਿੰਦੀ ਏ, ਜਗਦੀਆਂ ਜੋਤਾਂ ਵਾਲੀ ਤਾਈਓ ਦੁਨੀਆ ਕਹਿੰਦੀ ਏ, ਜੋਤਾਂ ਦਾ ਐਸਾ ਦਰਬਾਰ
जिथे जो भी जिन्हें भी श्रद्धा भक्ति भावना का पल्ला अटके जो भी मंगया मानी उसकी झोली पाया उस दरबार तो कदे कोई खाली नहीं आया। और अज संगता ने मिल के पावन जोत की हाजरी बदे किस तरह और की कहना है तेरे दर तो सवाली मुड़े आई ना तेरे दर तो सवाली मुड़े आई ना ओ तो कोई भी खाली मुड़े आई ना ओ तो कोई भी खाली मुड़े आई ना तेरे दर तो सवाली मुड़े आई ना ऐ तो कोई भी खाली मुड़े आई ना ऐसे करके दुनिया मत्था टेकती रहती है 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 जग दिया जोता वाली ताइयों दुनिया कहती है जग दिया जोता वाली ताइयों दुनिया कहती है जय जय मां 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 अपने मुखारबिंद तो मां का रूप निहार के मां के चरणां च बैठ के हाजरियां भरदे किस तरह की कह रहे तेरे हत्थां विच वरदान है मां तेरा हिरदय बड़ा विशाल है मां तेरा हिरदय बड़ा विशाल है मां तेरा अद्भुत रूप कमाल है मां तेरा अद्भुत रूप कमाल है मां पावन चरणा दे विच गंगा वहंदी रहंदी है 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 तो उठाइए दोनों हाथ जो आज पावन जोत के चरणों में से कुछ पाने के लिए कुछ लेने के लिए जो मेरे भाई साहब सामने बैठे मोबाइल पे चैटिंग कर रहे हैं प्लीज सर क्योंकि मोबाइल एक बेटा ऐसी चीज है जेनु सही वर्तो तो ऐश ही ऐश है जे माड़ा या गलत एसएमएस चला गया फिर नैश ही नैश है प्लीज दोनों हाथ ऊपर और दोनों हाथ ऊपर पावन जोत के चरणों में हाजिरी भर दे किस तरह की कहना जग दिया जोता वाली ताइयों दुनिया कहती है सारी दुनिया जानती है मां जागती रहती है सारी दुनिया जागती है मां जागती रहती है सारी दुनिया जानती है मां जागती रहती है सारी दुनिया जागती है मां जागती रहती है जग दिया जोता वाली ताइयों दुनिया कहती है सच्चे दरबार की जय हो। सो आओ जिन्हां दा आपां नूं सारिआं नूं बड़ी बेसब्री नाल इंतजार है मां दा लाडला पावन जोत दा लाडला जां सेवादार जिन्स दे कंठ दे विच वाकिआ मां सरस्वती दी आवाज़ है मां दे दरबार दे अगली हाजरी मेरी मुराद गगन जी
मस्ताना Thank you.
सरस्वती सुर दीजिए सुर के साथ गया मैं बेसुर बेताल हूँ भैया आप करो कल्याण सुर दीजिए सुर के साथ गया मैं बेसुर बेताल हूँ मैया आप करो कल्याण आप करो कल्याण मैया आप करो कल्याण आप करो कल्याण मैया आप करो कल्याण राजा जी महाराजा जी मेरे साहिब जी ख्वाजा जी मेरे साहिब जी महाराजा जी तुम बनो गरीब नवाब अपना करके राखियो मोरी बाप करे गीला रखियो लाज गुरुदेव देव मेरी रखियो लाज गुरुदेव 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 रखियो लाज मेरी रखियो लाज मेरी रखियो लाज गुरुदेव देव मेरी रखियो लाज गुरुदेव रखियो लाज गुरुदेव देव मेरी रखियो लाज गुरुदेव रखियो लाज मेरी रखियो लाज मेरी रखियो लाज गुरुदेव देव मेरी रखियो लाज लाज गुरुदेव देव मेरी रखियो लाज गुरुदेव रखियो लाज गुरुदेव देव मेरी रखियो लाज गुरुदेव रखियो लाज गुरुदेव देव मेरी रखियो लाज गुरुदेव रखियो लाज मेरी रखियो लाज गुरुदेव देव मेरी रखियो लाज गुरुदेव रखियो लाज गुरुदेव जय माता दी जय फिर कह दो जय माता दी जय माता दी सो महामाई दी चरणां दे विच जिन्नी भी संगत आई है सो कदम कदम ने कोटि कोटि प्रणाम सब तो पहला गुरु आराधना गुरु वंदना कहते गुरु तो बिना गात नहीं शाह तो बिना पत नहीं सुजनी संगत महामई के चरणों के बैठी है सब एक गज के जकारा लाओ जकारा चिंतपुर्णी माई दा बोली सच्चे दरबार की जय थोड़ी आवाज मां दे दरबार च जानी चाहिए है बड़ी शुक्र गुजार हां सिस परिवार दे जिन्होंने महामई के चरणों च हाजिर लवाउण दा मौका दिता है और शुक्र गुजार हां साडे देवा जी और गोरा जी और सारी जिन्हें भी महामई के भगत ने ਸਾਰਿਆਂ ਦੀ ਚਰਨਾਂ ਦੀ ਧੂਲ ਮੱਥੇ ਨਾਲ ਲਾਉਂਦੇ ਮਹਾਮਾਈ ਨੂੰ ਯਾਦ ਕਰਦੇ ਹਾਂ ਸਿੱਖ ਜ਼ੋਰਦਾਰ ਜਕਾਰੇ ਦੇ ਨਾਲ ਕਹਿੰਦੇ ਜਿੰਦੀ ਰੱਗ ਵਿੱਚ ਜੈ ਹੁੰਦੀ ਜੱਗ ਵਿੱਚ ਜੈ ਜਿੰਦੇ ਬੁੱਲਾਂ ਉੱਤੇ ਜੈ
ਉਹਦੀ ਸੱਤ ਕੁੱਲਾਂ ਉੱਤੇ ਜੈ ਜੈ ਬੋਲ ਨਾ ਖੁੱਲਦਾ ਦੁਬਾਰਾ ਸ਼ੇਰਾਂ ਵਾਲੀ ਦਾ ਤੇ ਬੋਲ ਭਗਤਾ ਜੈਕਾਰਾ ਸ਼ੇਰਾਂ ਵਾਲੀ ਦਾ ਸੁਗਜਾਰਿਸ਼ ਕਰਾਂਗੇ ਜਿਨ੍ਹਾਂ ਦਾ ਅੱਜ ਜਨਮ ਦਿਨ ਆ ਜਿਹੜਾ ਇੱਥੇ ਆ ਜਾਓ ਬੋਲੀਏ ਸੱਚੇ ਦਰਬਾਰ ਕੀ ਜੈ ਹੋ ਦਰਬਾਰ ਕੀ ਜੈ ਹੋ ਸੁਮਾਹਾ ਮੈਂ ਇਹਨੂੰ ਘਰੇ ਬੁਲਾਇਆ ਕਿੰਨੀ ਕੁ ਖੁਸ਼ੀ ਹੈ ਕਿੰਨੀ ਬਹੁਤ ਜ਼ਿਆਦਾ ਸਾਡੇ ਕਾਲੀ ਰਾਵਣ ਜੀ ਨਹੀਂ ਹੈਗੀ ਇਹਨਾਂ ਨੂੰ ਬਹੁਤ ਖੁਸ਼ੀ ਇਹਨਾਂ ਜੀ ਸੋ ਮੰਮੀ ਡੈਡੀ ਜਿਹੜਾ ਇੱਥੇ ਬੁਲਾ ਲਓ ਬੋਲ ਸੱਚੇ ਦਰਬਾਰ ਕੀ ਸਾਡੀ ਆਂਟੀ ਜੀ ਨੂੰ ਔਰ ਅੰਕਲ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਮਹਾਮਾਈ ਦੀ ਜੋਤ ਜਗੀ ਹੈ ਮਹਾਮਾਈ ਨੂੰ ਘਰੇ ਬੁਲਾਇਆ ਇਸ ਦਾਦੀ ਨੂੰ ਵੀ ਇੱਥੇ ਆਉਣਾ ਪੈਣਾ ਬੋਲ ਸੱਚੇ ਦਰਬਾਰ ਕੀ ਲਾਜ ਰੱਖ ਲੈ ਹੱਥਾਂ ਜੋੜਿਆਂ ਦੀ ਤੇ ਤੈਨੂੰ ਕਰਨ ਆਏ ਆਪ ਰਾਮ ਦਾਤਾ ਹਸੀ ਕਈ ਦਿਨਾਂ ਤੋਂ ਕਈ ਜਾਣਿਆ ਕਿ ਤੇਰੇ ਹੋ ਗਿਆ ਗੁਲਾਮ ਦਾਤਾ ਕਿ ਕੁੱਤਾ ਮੈਂ ਤੇਰੇ ਦਰ ਦਾ ਮੇਰੇ ਸ਼ਹਿਨਸ਼ਾਹ ਇਸ ਕਰਕੇ ਮੈਨੂੰ ਕੋਈ ਦੁੱਤਕਾਰ ਦਾ ਨਹੀਂ ਉਹ ਜਿੱਥੇ ਜਾਵਾਂ ਜਾ ਕੇ ਭੌਂਕੇ ਆਵਾਂ ਤੇ ਤੇਰਾ ਸਮਝ ਕੇ ਮੈਨੂੰ ਕੋਈ ਮਾਰਦਾ ਨਹੀਂ ਸੋ ਜਿਹਨਾਂ ਜਿਹਨਾਂ ਨੇ ਅੱਜ ਵਧਾਈ ਦੇਣੀ ਆ ਮਹਾਮਾਈ ਨੂੰ ਇਹਨਾਂ ਨੂੰ ਬਾਅਦ ਚੋਂ ਦੇਣੀ ਆ ਪਹਿਲਾਂ ਮਹਾਮਾਈ ਨੂੰ ਕੀ ਕਹਿਣਾ ਸੋਹਣੀ ਸੋਹਣੀ ਜੋਤ ਤੇਰੀ ਜਗਾਈ ਸ਼ੇਰਾਂ ਵਾਲੀਏ ਮਿੱਠੀ ਮਿੱਠੀ ਤਾੜੀ ਨਾਲ ਕੀ ਕਹਿਣਾ ਤੈਨੂੰ ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ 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 ਸੋਹਣੀ ਸੋਹਣੀ ਜੋਤ ਤੇਰੀ ਜਗਾਈ ਸ਼ੇਰਾਂ ਵਾਲੀਏ ਸੋਹਣੀ ਸੋਹਣੀ ਜੋਤ ਤੇਰੀ ਜਗਾਈ ਸ਼ੇਰਾਂ ਵਾਲੀਏ ਤੈਨੂੰ ਤੇਰੇ ਜਾਗੇ ਦੀ ਵਧਾਈ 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 ਸ਼ੇਰਾਂ ਵਾਲੀਏ ਜਿਨ੍ਹਾਂ ਜਿਨ੍ਹਾਂ ਨੇ ਮਹਾਮਾਈ ਨੂੰ ਵਧਾਈ ਦੇਣੀ ਹੈ ਜਿਹੜਾ ਦੋ ਹੱਥ ਦੀ ਤਾੜੀ ਮਾਰ ਦਿਓ ਫਿਰ ਕੋਈ ਗੱਲ ਨਹੀਂ ਮਹਾਮਾਈ ਨੂੰ ਵਧਾਈ ਦੇ ਦੇਣੀ ਹੈ ਬੋਲ ਸੱਚੇ ਦਰਬਾਰ ਕੀ ਜਿਹੜੇ ਜਿਹੜੇ ਮਹਾਮਾਈ ਨੂੰ ਪਿਆਰ ਕਰਦੇ ਤਾੜੀ ਮਾਰ ਕੇ 1 2 3 4
दूर चल तेरे भगत भी आए ने दूरों दूर चल तेरे भगत भी आए ने दूरों दूर चल तेरे भगत भी आए दूरों दूर चल तेरे भगत भी आए ने तेरी मेर नाल दाती जग ने कराए रख दिया बच्चिया का ख्याल शेरा वालिए फिर कह दो जय माता दी फिर कह दो रह माता दी फिर कह दो सह माता दी बोल सच्चे दरबार की हुण मां दे दरबार ते नच के हाजरी लाउणी है तू मां नूं की कहना के रंग बरसे दरबार मैया जी तेरे रंग बरसे हले सुवधवा फैमिली जेकर अज महामाई की बड़ी अपार कृपा हुई है कि जिन्होंने महामाई नू घरे बुलाया है सुदाती मां उन्होंने मेहर करे साडे श्रेय जी वधवा और आकाश जी वधवा के जन्मदिन की खुशी के विच महामाई नू घरे बुलाया जेडे जेडे आकाश नू प्यार करदे ने हाथ करा करके दसो जेडे सारे फिर ताड़ी जरूर मारनी हाँ जी सचिया जोतां वाली माता तेरी सदा ही जे ऊचिया मंदरा वाली माता तेरी सदा ही दे पहाड़ दिया ठंडिया हवावां स्वर्गा नू जांदियां ने मंदरा चुरावां उच्चिया पहाड़ दिया स्वर्गा नू जांदियां ने मंदरा चुरावां स्वर्ग
ਸਾਜਗਾਂ ਨੂੰ ਜਾਂਦੀਆਂ ਨੇ ਕਦੀ ਕਲੇ ਚ ਹਜ਼ਾਰ ਮਈਆ ਜੀ ਤੇਰੇ ਰੰਗ ਵਰਸੇ ਅਕਬਰ ਸੇ ਦਰਬਾਰ ਮਈਆ ਜੀ ਤੇਰੇ ਰੰਗ ਵਰਸੇ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ ਜਿਹੜਾ ਵੀ ਸੁਣਾਵੇ ਮਈਆ ਸੁਣਦੀ ਹੈ ਟੁਕੜੇ ਉੱਚੀਆਂ ਪਹਾੜਾਂ ਵਿੱਚ ਜਿਹੜਾ ਵੀ ਸੁਣਾਵੇ ਮਈਆ ਸੁਣਦੀ ਹੈ ਟੁਕੜੇ ਜਿਹੜਾ ਵੀ ਸੁਣਾਵੇ ਮਈਆ ਸੁਣਦੀ ਹੈ ਟੁਕੜੇ ਜਿਹੜਾ ਵੀ ਸੁਣਾਵੇ ਮਈਆ ਸੁਣਦੀ ਹੈ ਟੁਕੜੇ ਕਰਦੀ ਕਲੇ ਸੀ ਹਜ਼ਾਰ ਮਈਆ ਜੀ ਤੇਰੇ ਰੰਗ ਵਰਸੇ ਕੀ ਗੱਲ ਆਂਟੀ ਥੱਕ ਗਏ ਥੱਕ ਗਏ ਹੋ ਜਨਮ ਦਿਨ ਹੋਵੇ ਆਪਣੇ ਮੁੰਡੇ ਦਾ ਤੇ ਤੁਸੀਂ ਐ ਬਹਿ ਜੂ ਜੇ ਸਾਡੇ ਘਰੇ ਜਨਮ ਦਿਨ ਹੁੰਦਾ ਨਾ ਤੇ ਅਸੀਂ ਨੱਚ ਨੱਚ ਕੇ ਟੋਏ ਪਾ ਦੇਣੇ ਸੀ ਸਵੇਰੇ ਭਾਵੇਂ ਟਰਾਲੀ ਮਿੱਟੀ ਦੀ ਪਾਉਣੀ ਪੈ ਜਾਂਦੀ ਬੋਲ ਸੱਚੇ ਦਰਬਾਰ ਕੀ ਆ ਜਾਓ ਆਂਟੀ ਜੀ ਕਹਿੰਦੇ ਰਾਮ ਨਾਮ ਦਾ ਕਿੱਦਾਂ ਕੀ ਪੁੱਠਾ ਕੀ ਸਿੱਧਾ ਜੇਬ ਜਾਂਦਾ ਪਾ ਦੇ ਬੋਲ ਸੱਚੇ ਦਰਬਾਰ ਕੀ ਕਈ ਮੇਰੀਆਂ ਭੈਣਾਂ ਇਸ ਕਰਕੇ ਨਹੀਂ ਨੱਚਦੀਆਂ ਕਿ ਰਾਤ ਨਾਲ ਦੀ ਗਵਾਂਢਣ ਨੇ ਕਹਿਣਾ ਰਾਤ ਬੜੀ ਭਗਤਨੀ ਬਣੀ ਫਿਰਦੀ ਸੀ ਬੜਾ ਨੱਚਦੀ ਸੀ ਉੱਥੇ ਜਗਰਾਤੇ ਤੇ ਕਿਸੇ ਨੇ ਕਿਸੇ ਨੂੰ ਕੁਛ ਨਹੀਂ ਕਹਿਣਾ ਤੇ ਮੇਰੇ ਤੋਂ ਬਿਨਾਂ ਕਿਸੇ ਨੇ ਨਹੀਂ ਕਹਿਣਾ ਆ ਜਾਓ ਨੱਚ ਕੇ ਹਾਜ਼ਰੀ ਲਵਾ ਕੇ 1 2 3 ਪਹਾੜਾਂ ਵਿੱਚ ਫੁੱਲ ਰੰਗ ਰੰਗ ਦੇ ਦੇਣ ਵਾਲੀ ਇੱਕ ਹੈ ਤੇ ਲੱਖਾਂ ਲੋਕੀ ਮੰਗਦੇ ਉੱਚੀਆਂ ਪਹਾੜਾਂ ਵਿੱਚ ਦੇਣ ਵਾਲੀ ਇੱਕ ਹੈ ਤੇ ਦੇਣ ਵਾਲੀ ਇੱਕ ਹੈ ਤੇ ਲੋਕੀ ਮੰਗਦੇ ਕਰਦੀ ਕਲੇ ਚ ਹਜ਼ਾਰ ਮਈਆ ਜੀ ਤੇਰੇ ਰੰਗ ਵਰਸੇ ਪਾ ਕੇ ਮਈਆ ਦੀਆਂ ਦੁਨੀਆਂ ਅੱਜ ਮੈਨੂੰ ਨੱਚ ਲੈਂਦੇ ਗੱਲ ਪਾ ਕੇ ਮਈਆ ਦੀਆਂ ਦੁਨੀਆਂ ਅੱਜ ਮੈਨੂੰ ਨੱਚ ਲੈਂਦੇ ਮੈਨੂੰ ਰੋਕੋ ਨਾ ਕੋਈ ਢੋਕੋ ਨਾ ਜੀਵਨੀ ਹਵੇ ਲੋਕੋ ਮੈਨੂੰ ਲੱਟ ਵਾਂਗੂ ਨੱਚ ਲੈਂਦੇ ਅੱਜ ਮੈਨੂੰ ਨੱਚ ਲੈਂਦੇ
ਪੈਂਦੀਆਂ ਨੇ ਬੋਲੀਆਂ ਭੰਗੜੇ ਵੀ ਪੈਂਦੇ ਡਰ ਪੈਂਦੀਆਂ ਨੇ ਬੋਲੀਆਂ ਭੰਗੜੇ ਵੀ ਪੈਂਦੇ ਡਰ ਪੈਂਦੀਆਂ ਨੇ ਬੋਲੀਆਂ ਉਹ ਗੁਣੀ ਗਾਣੀ ਪੰਛੀ ਪਿਆਰੇ ਮਹਾਮਾਈ ਦੇ ਲੱਗਦੇ ਫੋਟੋ ਫੋਟੋ ਕਿਆ ਬਾਤ ਹੈ ਫੋਟੋ ਖਿਚਾਲੀ ਕਹਿੰਦੇ ਫੋਟੋ ਵਾਲੇ ਤੂੰ ਫੋਟੋ ਖਿੱਚਦਾ ਹੀ ਕਹਾਂ ਕਿਉਂ ਮਿਲਦਾ ਹੈ ਇਹ ਫੋਟੋ ਵਾਲੇ ਤੂੰ ਫੋਟੋ ਖਿੱਚਦਾ ਹੀ ਕਹਾਂ ਕਿਉਂ ਮਿਲਦਾ ਹੈ ਅੱਗੋਂ ਆਪਾਂ ਨੂੰ ਦੱਸਦਾ ਹੈ ਕਹਿੰਦਾ ਫੋਟੋ ਖਿੱਚਦਾ ਹੂੰ ਮਜਬੂਰੀ ਕਾ ਮਾਰਾ ਹੂੰ ਆਂਖ ਤੋਂ ਮਿਲਦਾ ਹੂੰ ਅਭੀ ਗਵਾਰਾ ਹੂੰ ਕਹਿੰਦੇ ਜੈ ਮਾਤਾ ਜੀ ਇਹ ਹੋਇਆ ਹੈ ਠੀਕ ਹੈ ਆ ਜਾਓ ਜਿੰਨੇ ਵੀ ਆਪਣੇ ਰਿਸ਼ਤੇਦਾਰ ਸਾਰਿਆਂ ਨੂੰ ਆਵਾਜ਼ ਮਾਰ ਲਓ ਇੱਕ ਗੱਡੀ ਮਾਂ ਦੇ ਦਰਬਾਰ ਤੇ ਜਾਣੀ ਆ ਤੇ ਆਪਾਂ ਸਾਰਿਆਂ ਨੂੰ ਦਰਸ਼ਨ ਕਰਾਉਣੇ ਸਾਰੇ ਆ ਜਾਓ ਜੀ ਸਾਰੇ ਰਿਸ਼ਤੇਦਾਰ ਆਇਓ ਜੀ ਸਾਰੇ ਚਲੋ ਆਕਾਸ਼ ਪੇਟ ਸੁਣਾ ਇੱਕ ਗਰੀਬਾਂ ਨੂੰ ਪੇਟ ਹੀ ਨਹੀਂ ਆਉਂਦੀ ਕੋਈ ਅਮੀਰਾਂ ਨੂੰ ਆਉਂਦੀ ਤੁਹਾਡੇ ਵਰਗੇ ਨੂੰ ਹਾਂਜੀ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਓ ਕਰੀ ਮਾਂ ਦੇ ਦਰਬਾਰ ਤੇ ਆ ਜਾਓ ਕਿਉਂਕਿ ਇਹ ਦਿਨ ਇਹ ਰਾਤ ਦੁਬਾਰਾ ਨਹੀਂ ਮਿਲਣੀ ਜੇ ਕਹਿ ਦਿਓ ਵੀ ਕੱਲ੍ਹ ਨੂੰ ਇਸੇ ਤਰ੍ਹਾਂ ਇਸੇ ਪੈਲਸ ਤੁਸੀਂ ਬਹਿ ਜਾਓਗੇ ਨਾਮੁਮਕਿਨ ਦੀ ਗੱਲ ਆ ਜ਼ਰੂਰ ਆ ਜਾਓ ਅੱਜ ਮਾਂ ਦੇ ਦਰਬਾਰ ਤੇ ਇੱਕ ਗੱਡੀ ਲੈ ਕੇ ਜਾਣੀ ਹੈ ਗੋਰਾ ਦਾ ਡਰਾਈਵਰ ਹੈ ਤੇ ਮੈਂ ਹੋਕਾ ਦੇਣਾ ਠੀਕ ਹੈ ਜੀ ਜੈ ਕਰ ਜਗਦੀਆਂ ਜੋਤਾਂ ਵਾਲੀ ਦਾ ਜੈ ਕਰ ਸ਼ੇਰਾਂ ਵਾਲੀ ਦਾ ਸਾਚੇ ਦਰਬਾਰੀ ਕੀ ਜੈ ਉਹ ਲੱਭਾ ਚੱਕ ਲੈ ਬਿਰਸੇ ਬੇਸੁਰੇ ਤੇ ਬੇਤਾਲਿਆਂ ਨੂੰ ਜਿਨ੍ਹਾਂ ਨੇ ਕਲਾ ਦੀ ਕਦਰ ਘਟਾਈ ਹੋਈ ਆ ਉਹ ਰੀਸ ਕਰਨ ਹੰਸ ਰਾਜ ਹੰਸ ਦੀ ਤੇ ਜੱਸੀ ਵਾਂਗ ਜੁਲਫ ਵਧਾਈ ਹੋਈ ਆ ਜੈ ਕਰ ਜਗਦੀਆਂ ਜੋਤਾਂ ਵਾਲੀ ਦਾ ਹੋਲੀ ਸੱਚੇ ਦਰਬਾਰ ਕੀ ਜੈ ਸੋ ਜਿੰਨੀ ਵੀ ਸੰਗਤ ਮਾਂ ਦੇ ਦਰਬਾਰ ਤੇ ਬੈਠੀ ਹੈ ਮਾਂ ਦੇ ਦਰਬਾਰ ਤੇ ਇੱਕ ਗੱਡੀ ਜਾ ਰਹੀ ਆ ਸਾਰਿਆਂ ਨੇ ਮਿੱਠੀ ਮਿੱਠੀ ਤਾੜੀ ਨਾਲ ਨੱਚ ਕੇ ਤੇ ਵਧਾਈ ਦੇਣੀ ਹੈ ਸੋ ਕੀ ਕਹਿਣਾ ਉਹ ਗੱਡੀ ਚੱਲੀ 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 ਉਹ ਚੱਲੀ ਉਹ ਚੱਲੀ ਗੱਡੀ ਚੱਲੀ ਗੱਡੀ ਚੱਲੀ ਗੱਡੀ ਚੱਲੀ
ਗੱਡੀ ਚੱਲੀ ਉਹ ਚੱਲੀ ਉਹ ਚੱਲੀ ਗੱਡੀ ਚੱਲੀ ਉਹ ਚੱਲੀ ਉਹ ਚੱਲੀ ਕਹਿੰਦੇ ਮਾਂ ਦੇ ਦਰਬਾਰ ਤੇ ਪੌਣ ਮਾਂ ਦੇ ਪਿਆਰ ਦੇ ਚਿੱਠੀ ਵੈਸ਼ਨੋ ਨੇ ਸਾਰਿਆਂ ਨੂੰ ਘੱਲੀ ਕਿਹਨੂੰ ਕਿਹਨੂੰ ਚਿੱਠੀ ਘੱਲੀ ਹੈ ਜਿਹਨਾਂ ਨੂੰ ਆਂਟੀ ਨੇ ਕਿਹਾ ਕਿ ਤੁਸੀਂ ਸਾਡੇ ਜਗਰਾਤੇ ਦੋਨਾਂ 'ਚ ਹੱਥ ਖੜਾ ਕਰਕੇ ਦੱਸੋ ਸਾਰਿਆਂ ਨੂੰ ਕਹਿਣ ਫਿਰ ਆਪਣੀ ਆਪਣੀ ਜਗ੍ਹਾ ਤੇ ਇੱਕ ਵਾਰੀ ਖੜੇ ਹੋ ਜਾਓ ਪਤਾ ਲੱਗ ਜੇ ਆਂਟੀ ਨੂੰ ਸਵੇਰੇ ਕੈਮਰਾ ਘੁਮਾ ਦਿਓ ਉੱਧਰ ਜੀ ਸਵੇਰੇ ਪਤਾ ਲੱਗ ਜਾਣਾ ਮੂਵੀ 'ਚ ਕਿਹੜਾ ਉੱਠਿਆ ਸੀ ਕਿਹੜਾ ਨਹੀਂ ਫਿਰ ਨਾ ਮੈਨੂੰ ਕਿਹੋ ਸਾਰਿਆਂ ਦੇ ਕੈਮਰਾ ਘੁਮਾ ਦੇ ਕਰੀ ਹਾਂ ਅੱਗੇ ਆ ਜਾਓ ਅੱਗੇ ਮੜਾ ਪੈਲਸ ਥੋੜ੍ਹਾ ਜ਼ਿਆਦਾ ਵੱਡਾ ਹਾਂ ਅੱਗੇ ਆ ਜਾਓ ਕਿਉਂਕਿ ਮੇਰਾ ਕੰਮ ਹੈ ਤੁਹਾਡੀ ਹਾਜ਼ਰੀ ਲਵਾਉਣੀ ਜੇ ਤੁਹਾਡੀ ਹਾਜ਼ਰੀ ਲੱਗੀ ਫਿਰ ਮੇਰਾ ਗਾਉਣ ਦਾ ਵੀ ਕੋਈ ਫਾਇਦਾ ਨਹੀਂ ਹੋਇਆ ਫਿਰ ਤਾਂ ਆਪਾਂ ਭੇਟਾਂ ਡੈੱਕ 'ਤੇ ਲਾ ਦੇਣੀ ਹੈ ਨਾ ਫਿਰ ਗਾਉਣ ਦਾ ਆ ਜਾਓ ਸਾਰੇ ਅੱਗੇ ਆ ਜਾਓ ਸ਼ਰਮਾਉਣਾ ਨਹੀਂ ਇਹ ਮਾਂ ਦਾ ਦਰਬਾਰ ਹੈ ਕਹਿੰਦੇ ਦਿਲ ਵਿੱਚ ਸ਼ਰਧਾ ਦਾ ਰੰਗ ਹੋਣਾ ਚਾਹੀਦਾ ਤੇ ਮਈਆ ਕੋਲੋਂ ਮੰਗਣੇ ਦਾ ਕਹਿੰਦੇ ਸੁਣਦੀ ਸੁਣਦੀ ਮੈਂ ਮਰੀ ਤੇ ਮਰੀਆਂ ਲੱਖ ਕਰੋੜ ਜੀ ਨੂੰ ਸੁਣਨਾ ਆ ਗਿਆ ਉਹਨੂੰ ਬੋਲਣ ਦੀ ਨੀ ਅੱਜ ਮਾਂ ਦੇ ਦਰਬਾਰ ਦੇ ਉੱਤੇ ਹਾਜ਼ਰੀ ਲਾਉਣੀ ਹੈ ਕਿਸੇ ਨੇ ਇਹ ਨਹੀਂ ਸੋਚਣਾ ਕਿ ਅਸੀਂ ਅੱਜ ਵਧਵਾ ਫੈਮਿਲੀ ਦੇ ਘਰੇ ਆਏ ਹਾਂ ਇਹ ਸੋਚਣਾ ਕਿ ਅਸੀਂ ਮਾਂ ਦੇ ਘਰੇ ਆਏ ਹਾਂ ਸਾਰੇ ਤਾੜੀ ਮਾਰ ਕੇ ਨੱਚ ਕੇ ਇੰਨਾ ਮਾਂ ਨੂੰ ਉਹਨਾਂ ਨੇ ਕਿ ਦਾਤੀ ਚਿੰਤਾ ਪੁੰਨੀ ਮਾਂ ਖੁਸ਼ ਹੋ ਕੇ ਸਭ ਦੀਆਂ ਚੋਲੀਆਂ ਭਰਦੇ ਬੋਲ ਸੱਚੇ ਦਰਬਾਰ ਕੀ ਨਾ ਨਾ ਤਾੜੀ ਮਾਰ ਕੇ ਨੱਚ ਕੇ ਕੀ ਕਹਿਣਾ ਉਹ ਗੱਡੀ ਚੱਲੀ ਗੱਡੀ ਚੱਲੀ ਗੱਡੀ ਚੱਲੀ ਗੱਡੀ ਚੱਲੀ ਗੱਡੀ ਚੱਲੀ ਗੱਡੀ ਚੱਲੀ ਉਹ ਚੱਲੀ ਉਹ ਚੱਲੀ ਕੱਲੀ ਬੈਠੋ ਸਾਰੇ ਆਓ ਗੱਡੀ ਵਿੱਚ ਬੈਠੋ ਸਾਰੇ ਲਾਓ ਭਈਆ ਦੇ ਜੈਕਾਰੇ ਆਓ ਗੱਡੀ ਵਿੱਚ ਬੈਠੋ ਸਾਰੇ ਲਾਓ ਭਈਆ ਦੇ ਜੈਕਾਰੇ ਕੋਈ ਵਜਾਵੇ ਚਿਮਟਾ ਦੇ ਜੀ ਕੋਈ ਵਜਾਵੇ ਚਿਮਟਾ ਦੇ ਜੀ ਕੋਈ ਵਜਾਵੇ ਟੱਲੀ ਚੱਲੀ ਗੱਡੀ ਚੱਲੀ ਗੱਡੀ ਚੱਲੀ ਗੱਡੀ ਚੱਲੀ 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 ਗੱਡੀ ਚੱਲੀ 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 ਗੱਡੀ
गड्डी चली सारे नाच के की कहना गड्डी दे विच लगने जकारे बेतवा दे भगत प्यारे गड्डी दे विच लगने जकारे बेतवा दे भगत प्यारे बेतवा दे भगत प्यारे कोई बजावे चिमटा दे जी कोई बजावे टल्ली चली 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 गली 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 जकारा बाके बिहारी लाल दा हां जी कहंदे बैना नी बोल बांके बिहारी लाल की जय हां जी कृष्ण भगवान नु केड़ा केड़ा मानदा जरा हाथ कड़क करके दसो जेड़े मुरली वाले ने मानदे बोल सच्चे दरबार की जय जेड़े मुरली वाले नु मानदे है ए गल मैं दावे नाल कहना जदों पेट लग जे के शाम के बिना तुमे आदि तुम्हारे बिना शाम आदे राधे राधे ਜਿਹੜੇ ਜਿਹੜੇ ਰਾਧੇ ਰਾਧੇ ਕਰਦੇ ਆ ਮਹਾਮਾਈ ਦੇ ਦਰਬਾਰ ਦੇ ਉੱਤੇ ਨੱਚ ਕੇ ਕੀ ਕਹਿਣਾ ਹੋ ਸ਼ਾਮ ਕਹਿ ਬਿਨਾ ਤੁਮੇ ਆਦਿ ਤੁਮਾਰੇ ਬਿਨਾ ਸ਼ਾਮ ਆਦੇ ਸੁਮੇਟੇ ਬਿਟੇ ਤਾੜੀ ਨਾ ਕੀ ਕਹਿਣਾ ਰਾਧੇ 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 सच्चे दरबार की जय हो सुमेरे नाल बहुत अच्छे एंकर बहुत अच्छे आर्टिस्ट महामाई दे दरबार दे ते हाजी लवान ले आए मेरे नाल सुमहामाई दे चरणा दे विच एक दो हाजरियां एक दो गल्ला महामाई दे चरणा च करेंगे उस तो बाद इस तरह दा माहौल साडे भाई जी काली रावण जी एक बहुत तगड़ी हस्ती है इन्हां दे चरणा दी धूल जकारा जग दिया जोता लीदा बोली साचे दरबार की जय हेलो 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 थोड़ी जी बेस कट कर दियो जिनी जिनी संगत इस पंडाल तो बैठी है एक बेनती है क्योंकि ये वो दरबार है जड़ी दरबार तो आज तक कोई खाली नहीं मुड़िया प्लीज जड़ी सोफिया ते बैठे ने प्लीज जिनी भी संगत बैठी है
थली होके बह जाओ क्योंकि आपां उन्हां नूं कुछ सिखाउण नहीं आए, आपां उन्हां कोल कुछ सीखण आए हैं। क्योंकि दुनिया दे उत्ते बड़े बड़े इतिहास ऐसे होए ने जिन्होंने यकीन दे रस्ते ते चल के उस रब नूं पाया। क्योंकि कहिंदे ने जिनको पत्थर पे है भरोसा वो पत्थर ही पूजते हैं, जिनको पत्थर पे है भरोसा वो पत्थर ही पूजते हैं, जिनकी अकल पे हो पत्थर उन्हें पत्थर ही सूझते हैं, उनको पत्थर ही सूझते हैं। ताड़ी मारते खुल के जोर नाल, क्योंकि जदों कोई जागरण होंदा जां कोई भी प्रोग्राम होंदा असीं नीवे होके बहना, क्योंकि फल नीवियां रुखां नूं मिलदे ने हमेशा। इह साईं जी खुद कहदे होंदे सी क्योंकि मावां अपने पुत्तां नूं कदी भी किसे गल दी घाट नहीं रहण दिंदियां कि बच्चे मां दा देण नहीं उह दे सकदे, ते मावां कई कई लाड लड़ाउंदियां ने, गिली थां ते सौंदियां आप मावां ते सुक्की थां ते पुत्त नूं पाउंदियां ने। बचपन भी अज मैं नहीं भुलिया, नहीं भुलिया उन्हां थावां नूं जो बदल बदल के रखदी सी, नहीं भुलिया उन्हां नावां नूं। कदे मिठीए मिठीए कहंदी सी, कदे कहंदी सी सोना हर जन्म देण मैं नहीं दे सकदा तेरे एहसानां दा मां, हर जन्म देण मैं नहीं दे सकदा तेरे एहसानां दा मां। सो मां दा देण कोई मर के भी नहीं दे सकदा। सो इस करके मेरी बेनती है छोटी जी माइंड ना करियो प्लीज, क्योंकि दुनिया उत्ते बड़े बड़े इतिहास ऐसे होए ने जिन्होंने यकीन दे रस्ते ते चल के उस रब नूं पाया। सो जिन्नी भी संगत पहुंची है, चाहे बर्थडे ते आए हो, चाहे तुसीं महामाई दे जागरण विच आए हो, जदों भी जागरण विच आओ खास करके थले बैठ के होड़े बैठना चाहिए। थैंक यू मेहरबानी। सो आओ कुछ गल्लां मां दे नाम ते, कुछ गल्लां उन्हां फकीरां दे नाम ते, कुछ गल्लां उन्हां रब दे नाम ते, क्योंकि असीं इत्थे कोई फनकार कलाकार बन के नहीं आए। दुनिया दे उत्ते किसी चीज का कोई अंत नहीं बनाया रब ने, कोई एंड नहीं बनाया किसी चीज का भी। ये गल्लां सुनन वालियां ने, गल्लां पल्ले बन्नन वालियां ने। कहिंदे माण नहीं करीदा किसी गल का भरावा, लोग कब्बियां तो कब्बे बहुत पए ने, कईयां नूं पता नहीं पैसा कित्थे कित्थे पिया, कई करजे दे थले दब्बे पए ने, कई तां बेचारे सौंदे पुलां थले जाके, कई कोठियां नूं ताले लगे पए ने। माण नहीं करीदा किसी गल का भरावा, लोग कब्बियां तो कब्बे बहुत पए ने। कहिंदे ठीकरी वजा के कई गाउंदे ने सरीला, राजस्थान वाली साइड जाइए ना, छोटे छोटे बच्चे ठीकरी बजा के भी सोना गा लेंदे ने, कि ठीकरी बजा के कई गाउंदे ने सरीला, कई मार के टपूसी आए अगे पए ने। माण नहीं करीदा किसी गल का भरावा, लोग कब्बियां तो कब्बे बहुत पए ने। थोड़ा थोड़ा सच लिखे थोड़े वाला संधु, अंज जग ते लखारी बड़े वध पए ने। माण नहीं करीदा किसी गल का भरावा, लोग कब्बियां तो कब्बे बहुत पए ने। सो इस धरती दे उत्ते किसी चीज का कोई अंत नहीं बनाया, कि कच्चे कोठे नूं जेकर लिपिए ना उह टेंदियां टेंदियां टह जांदा, रुसे पुत नूं जेकर मनाइए ना फिक पैंदियां पैंदियां पै जांदा। उह दुनिया विच जिहड़ा मां नूं नहीं मनदा उहदा बेड़ा बैंदियां बह जांदा। सो मां दा देण मां नूं मनणा चाहीदा, क्योंकि इस दरबार दे अंदर जिन्नी भी संगत आई है हमेशा पुत जिहड़े मां नूं प्यारे हुंदे मां पुत नूं प्यारे हुंदे। थैंक यू मेहरबानी। सो गल करदे आं उहनां फकीरां उहनां फकरां दी जिथे महामाई दा गुणगान करिया जा रिहा, उस दे नाल नाल उहनां फकीरां उहनां फकरां उहनां गुरुआं नूं याद करना चाहीदा। कहिंदे की जीणा मेरे वर्गियां दा, की जींदे की मरदे ने, कादा जीणा मेरे वर्गियां दा, की जींदे की मरदे ने, एक मरना उहनां फकरां दा जो खुद जल के दुनिया नूं रोशन करदे ने। मेरे वर्गे तां पए हुंदे ने कबरां दे विच, ते जां अग दे भा जलदे ने, इक मरना उहनां फकीरां दा जिन्हां दी कबरां ते मेले लगदे ने। खुल के ताड़ी मारदे जे गल चंगी लगी तां जोर नाल ताड़ी मारदे, क्योंकि फकर फकीर कदे फकर दे हाल नूं छेड़ीए ना, भावें हाल तों वी बेहाल होवे, मत जाणीए उहदे कोल कुछ नहीं हैगा, शायद पिछला ही कोई निहाल होवे, मत फलोरीए गोदड़ी उस दी नूं, शायद गोदड़ी विच कोई लाल होवे, शायद गोदड़ी विच कोई लाल होवे। दुनिया दे उत्ते किसे चीज़ दा कोई अंत नहीं, और कदे भी फकर फकीर नूं और मां नूं खास करके टिचर नहीं करनी चाहीदी, क्योंकि पता नहीं किहड़े माहौल दे विच रब कई वारी मंगते दे रूप विच वी आउंदा।
ਸੋ ਮੈਂ ਗੱਲ ਕਰਦਾ ਹੁੰਦਾ ਅਕਸਰ ਅਸੀਂ ਲੋਕ ਪੰਜਾਬੀ ਵਿਰਸੇ ਨੂੰ ਪੰਜਾਬੀ ਮਾਂ ਬੋਲੀ ਨੂੰ ਭੁੱਲਦੇ ਜਾ ਰਹੇ ਹਾਂ ਆਪਣੇ ਬਜ਼ੁਰਗਾਂ ਨੂੰ ਭੁੱਲਦੇ ਜਾ ਰਹੇ ਹਾਂ ਕੋਸ਼ਿਸ਼ ਕਰੀਏ ਆਪਣੇ ਵਿਰਸੇ ਨੂੰ ਆਪਣੀ ਪੰਜਾਬੀ ਬੋਲੀ ਨੂੰ ਆਪਣੇ ਮਾਂ ਪਿਓ ਨੂੰ ਅਸੀਂ ਉਹਨਾਂ ਦੀ ਸੇਵਾ ਕਰ ਸਕੀਏ ਸੋ ਇਹ ਛੋਟਾ ਜਿਹਾ ਮੈਸੇਜ ਹੁੰਦਾ ਇੱਕ ਹੋਰ ਸਾਡੇ ਹਿੰਦੁਸਤਾਨ ਸਾਡੇ ਦੇਸ਼ ਦੇ ਵਿੱਚ ਬੜੀ ਇੱਕ ਬਹੁਤ ਲਾਹਨਤ ਜਿਹੜੀ ਕੁੱਖਾਂ ਦੇ ਵਿੱਚ ਕਤਲ ਹੋ ਰਹੇ ਨੇ ਕੋਸ਼ਿਸ਼ ਕਰੀਏ ਅਸੀਂ ਰਲ ਕੇ ਉਸ ਐਡੀ ਵੱਡੀ ਲਾਹਨਤ ਨੂੰ ਖਤਮ ਕਰੀਏ ਤਾਂ ਜੋ ਜਿਹੜੀਆਂ ਧੀਆਂ ਉਹਨਾਂ ਨੂੰ ਜੱਗ ਤੇ ਆਉਣ ਦਾ ਮੌਕਾ ਦੇਈਏ ਕਿਉਂਕਿ ਮਾਂ ਪਿਓ ਦੀ ਲਾਜ ਔਰ ਦੁੱਖ ਸੁੱਖ ਦੇ ਵਿੱਚ ਸਹਾਇਕ ਹਮੇਸ਼ਾ ਧੀਆਂ ਹੀ ਹੁੰਦੀਆਂ ਧੀਆਂ ਦੇ ਨਾਂ ਤੇ ਖੁੱਲ ਕੇ ਤਾੜੀ ਮਾਰਦੇ ਹੋ ਜ਼ੋਰ ਨਾਲ ਜਿਹੜੇ ਲੋਕ ਧੀਆਂ ਨੂੰ ਪਿਆਰ ਕਰਦੇ ਥੈਂਕ ਯੂ ਮਿਹਰਬਾਨੀ ਸੋ ਗੱਲ ਕਰ ਰਹੇ ਹਾਂ ਪੁਰਾਣੇ ਵਿਰਸੇ ਦੀ ਪੁਰਾਣੇ ਮਾਹੌਲ ਦੀ ਕਿਉਂਕਿ ਜ਼ਮਾਨਾ ਬਦਲ ਗਿਆ ਸੋਸ਼ਲ ਮੀਡੀਆ ਦੇ ਯੁੱਗ ਆ ਗਿਆ ਜਿਵੇਂ ਜਿਵੇਂ ਤਕਨੀਕ ਸਾਇੰਸ ਨੇ ਬਹੁਤ ਤਰੱਕੀ ਕੀਤੀ ਹੈ ਜਿੱਥੇ ਲੋਕ ਸੋਸ਼ਲ ਮੀਡੀਆ ਦਾ ਯੂਜ਼ ਇਸਤੇਮਾਲ ਕਰਦੇ ਨੇ ਜਦੋਂ ਆਪਾਂ ਕਿਸੇ ਵੀ ਪ੍ਰੋਗਰਾਮ ਤੇ ਜਾਂਦੇ ਹਾਂ ਜਾਂ ਕਿਸੇ ਪਾਰਟੀ ਤੇ ਜਾਂਦੇ ਹਾਂ ਪੁਰਾਣੇ ਵਿਰਸੇ ਦੀ ਗੱਲ ਕਰੀਏ ਤਾਂ ਪਹਿਲਾਂ ਲੋਕ ਜਦੋਂ ਕਿਸੇ ਪ੍ਰੋਗਰਾਮ ਤੇ ਜਾਂਦੇ ਸੀ ਤਾਂ ਜਦੋਂ ਖਾ ਪੀ ਕੇ ਕੁਛ ਵਧੀਆ ਗੱਲਾਂ ਕਰਦੇ ਸੀ ਪਰਿਵਾਰ ਦੇ ਨਾਲ ਕੁਛ ਦੁੱਖ ਸੁੱਖ ਸਾਂਝੇ ਕਰਦੇ ਸੀ ਹੁਣ ਇੰਨਾ ਟਾਈਮ ਹੀ ਨਹੀਂ ਰਿਹਾ ਕਿਸੇ ਕੋਲੇ ਪਹਿਲੀ ਗੱਲ ਤਾਂ ਪ੍ਰੋਗਰਾਮ ਦੇ ਬਹੁਤ ਘੱਟ ਲੋਕ ਜਾਂਦੇ ਨੇ ਜਿਹੜੇ ਇਨਵਾਈਟਡ ਹੁੰਦੇ ਨੇ ਜੇਕਰ ਜਾਣਗੇ ਵੀ ਇੱਕ ਸਾਨ ਦੇ ਰੂਪ ਵਿੱਚ ਜਾਂਦੇ ਨੇ ਔਰ ਖਾਣ ਪੀਣ ਤੋਂ ਬਾਅਦ ਇੱਕ ਕੁਰਸੀ ਲੈ ਲੈਣਗੇ ਪਾਸੇ ਹੋ ਕੇ ਮੋਬਾਈਲ ਕੱਢ ਲੈਣਗੇ ਬਾਹਰ ਉਂਗਲਾਂ ਹੀ ਮਾਰੀ ਜਾਣਗੇ ਸਾਰੀ ਦਿਹਾੜੀ ਫੇਸਬੁੱਕ ਚਲਾਈ ਜਾਣਗੇ ਦੱਸੋ ਕਿਸੇ ਚੀਜ਼ ਦੀ ਕੋਈ ਲਿਮਿਟ ਹੁੰਦੀ ਹੈ ਹਰੇਕ ਚੀਜ਼ ਦੀ ਕਪੈਸਿਟੀ ਹੁੰਦੀ ਹੈ ਜੇਕਰ ਆਪਾਂ ਦਿਹਾੜੀ ਦੇ ਵਿੱਚ 10 ਰੋਟੀਆਂ ਖਾਂਦੇ ਹਾਂ ਨਾ ਜੇ 11 ਖਾ ਲਾਂਗੇ ਤਾਂ ਸੁਸਤੀ ਪਊਗੀ ਬੰਦੇ ਨੂੰ ਹਰੇਕ ਚੀਜ਼ ਦੀ ਕਪੈਸਿਟੀ ਹੁੰਦੀ ਹੈ ਕਪੈਸਿਟੀ ਮੁਤਾਬਕ ਕੰਮ ਕਰਨਾ ਚਾਹੀਦਾ ਹੈ ਚਾਹੇ ਉਹ ਕਿਸੇ ਵੀ ਚੀਜ਼ ਦੀ ਕੋਈ ਵੀ ਲਿਮਿਟ ਹੁੰਦੀ ਹੈ ਪਲੀਜ਼ ਲਿਮਿਟ ਤੋਂ ਵੱਧ ਕੋਈ ਕੰਮ ਨਾ ਕਰਿਆ ਕਰੋ ਜਿਹੜਾ ਕੰਮ ਨੁਕਸਾਨ ਪਹੁੰਚਾਵੇ ਗੱਲ ਕਰਨ ਜਾ ਰਿਹਾ ਪੁਰਾਣੇ ਵਿਰਸੇ ਦੀ ਅੱਜ ਦੇ ਮਾਹੌਲ ਦੀ ਅੱਜ ਦੇ ਰਿਸ਼ਤਿਆਂ ਦੀ ਅੱਜ ਕੱਲ੍ਹ ਦੇ ਰਿਸ਼ਤੇ ਭਰਾਵਾਂ ਦੇ ਹੋਣ ਚਾਹੇ ਕਿਸੇ ਮਾਂ ਪਿਓ ਦੇ ਰਿਸ਼ਤੇ ਉਹ ਬਿਲਕੁਲ ਖਤਮ ਹੁੰਦੇ ਜਾ ਰਹੇ ਨੇ ਕੋਸ਼ਿਸ਼ ਕਰੀਏ ਉਹਨਾਂ ਰਿਸ਼ਤਿਆਂ ਨੂੰ ਕਾਇਮ ਰੱਖਣ ਦੀ ਉਹਨਾਂ ਜਜ਼ਬਾਤਾਂ ਨੂੰ ਕਾਇਮ ਰੱਖਣ ਦੀ ਉਹਨਾਂ ਬੋਲਾਂ ਨੂੰ ਕਾਇਮ ਰੱਖਣ ਦੀ ਖਾਸ ਕਰਕੇ ਜਿਹੜੇ ਸਾਡੇ ਪੰਜਾਬ ਦੇ ਵਸਨੀਕ ਨੇ ਜਿਹੜੇ ਲੋਕ ਹਿੰਦੁਸਤਾਨ ਜਾਂ ਪੰਜਾਬ ਵਿੱਚ ਰਹਿੰਦੇ ਨੇ ਉਹਨਾਂ ਨੇ ਇੱਕ ਛੋਟਾ ਜਿਹਾ ਮੈਸੇਜ ਆਪਣੇ ਬੱਚਿਆਂ ਨੂੰ ਪੰਜਾਬੀ ਬੋਲੀ ਜ਼ਰੂਰ ਸਿਖਾਇਆ ਕਰੋ ਮੈਂ ਨਹੀਂ ਇਹ ਕਹਿੰਦਾ ਵੀ ਤੁਸੀਂ ਅੰਗਰੇਜ਼ੀ ਆਪਣੀ ਥਾਂ 'ਤੇ ਹੈ ਲੇਕਿਨ ਪੰਜਾਬੀ ਬੋਲੀ ਅਸੀਂ ਪੰਜਾਬੀ ਹਾਂ ਪੰਜਾਬੀ ਬੋਲੀ ਨੂੰ ਪਿਆਰ ਕਰੀਏ ਆਪਣੇ ਬਜ਼ੁਰਗਾਂ ਨੂੰ ਪਿਆਰ ਕਰੀਏ ਆਪਣੇ ਗੁਰੂਆਂ ਨੂੰ ਪਿਆਰ ਕਰੀਏ ਉਹਨਾਂ ਸ਼ਹੀਦਾਂ ਨੂੰ ਪਿਆਰ ਕਰੀਏ ਇਹ ਉਹਨਾਂ ਸ਼ਹੀਦਾਂ ਦੀ ਦੇਣ ਹੈ ਅੱਜ ਅਸੀਂ ਇਸ ਪੰਜਾਬ ਵਿੱਚ ਸਿਰ ਉੱਚਾ ਕਰਕੇ ਜੀ ਰਹੇ ਹਾਂ ਸੋ ਗੱਲ ਕਰਨ ਜਾ ਰਹੇ ਹਾਂ ਪੁਰਾਣੇ ਮਾਹੌਲ ਪੁਰਾਣੇ ਵਿਰਸੇ ਦੀ ਕਿ ਬੇਈਮਾਨੀ ਜਹਾਨ ਤੇ ਜ਼ੋਰ ਪਾ ਗਈ ਤੇ ਯਾਰ ਯਾਰਾਂ ਨਾਲ ਦਗਾ ਕਮਾ ਜਾਂਦੇ ਪਹਿਲਾਂ ਮਿੱਠੀਆਂ ਮਿੱਠੀਆਂ ਕਰਨ ਗੱਲਾਂ ਤੇ ਪਿੱਛੋਂ ਗੁੱਝੀਆਂ ਸੱਟਾਂ ਲਾ ਜਾਂਦੇ ਪਹਿਲਾਂ ਪੱਗ ਵਟਾਉਂਦੇ ਨੇ ਬੈਠ ਕੋਲੇ ਬਿਵਤਾ ਪਈ ਤੇ ਕੰਡ ਵਿਖਾ ਜਾਂਦੇ ਹਾਮਦ ਵਾਲੇ ਅਜੇ ਰੱਬ ਨਾ ਰਹਿੰਦਾ ਲੋਕੇ ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ ਖੁੱਲ ਕੇ ਤਾੜੀ ਮਾਰਦੇ ਜ਼ੋਰ ਨਾਲ ਥੈਂਕ ਯੂ ਮਿਹਰਬਾਨੀ ਗੱਲ ਕਰਦੇ ਹਾਂ ਫੱਕਰਾਂ ਫਕੀਰਾਂ ਦੀ ਸਾਈ ਲਾਡੀ ਸ਼ਾਹ ਜੀ ਜਦੋਂ ਲਾਚੀਆ ਦੇ ਪ੍ਰਸ਼ਾਦ ਵੰਡਦੇ ਸੀ ਨਾ ਉਹਨਾਂ ਦੀ ਇੱਕ ਮੁੱਠੀ ਬੰਦ ਹੁੰਦੀ ਸੀ ਇੱਕ ਖੁੱਲੀ ਹੁੰਦੀ ਸੀ ਪਰ ਉਸ ਬੰਦ ਮੁੱਠੀ ਦੇ ਵੱਲ ਕਿਸੇ ਕਿਸੇ ਦੀ ਨਜ਼ਰ ਜਾਂਦੀ ਸੀ ਇੱਕ ਵਾਰ ਦੀ ਗੱਲ ਹੈ ਸਾਈਆਂ ਦੇ ਮਰੀਦ ਨੇ ਕਿਸੇ ਨੂੰ ਸਵਾਲ ਕਰਤਾ ਕਹਿੰਦਾ ਸਾਈ ਜੀ ਇੱਕ ਗੱਲ ਦੱਸੋ ਜਦੋਂ ਤੁਸੀਂ ਲਾਚੀਆਂ ਦਾ ਪ੍ਰਸ਼ਾਦ ਵੰਡਦੇ ਹੋ ਤੁਹਾਡੀ ਇੱਕ ਮੁੱਠੀ ਬੰਦ ਕਿਉਂ ਹੁੰਦੀ ਇੱਕ ਖੁੱਲੀ ਹੁੰਦੀ ਹੈ ਤਾਂ ਰਾਜ਼ ਕੀ ਹੈ ਲਓ ਜੀ ਸਾਈਆਂ ਨੇ ਜਵਾਬ ਦਿੱਤਾ ਕਹਿੰਦਾ ਕੀ ਦੱਸੀਏ ਇਸ ਬੰਦ ਮੁੱਠੀ ਦੇ ਵਿੱਚ ਲੋਕਾਂ ਦੇ ਦੁੱਖ ਦਰਦ ਛਿਪੇ ਹੈ ਔਰ ਇਸ ਮੁੱਠੀ ਦੇ ਨਾਲ ਅਸੀਂ ਲੋਕਾਂ ਨੂੰ ਸੁੱਖ ਵੰਡਦੇ ਹਾਂ ਲਓ ਜੀ ਉਹ ਬੰਦ ਮੁੱਠੀ ਦੇ ਰਾਜ਼ ਨੂੰ ਖੋਲਣ ਦੀ ਕੋਸ਼ਿਸ਼ ਕੀਤੀ ਹੈ ਜ਼ਰਾ ਗੌਰ ਕਰਨਾ ਉਸ ਬੰਦ ਮੁੱਠੀ ਦਾ ਰਾਜ਼ ਕੀ ਸੀ ਕਿ ਮੁੱਠੀ ਬੰਦ ਕਿਸੇ ਨੂੰ ਕੀ ਦੱਸੀਏ ਵਿੱਚ ਕਿੰਨੇ ਕੁ ਦਰਦ ਲੁਕਾਈ ਬੈਠੇ ਹਾਂ ਇੰਨੇ ਸਿਰ ਤੇ ਨਹੀਂ ਸਾਡੇ ਵਾਲ ਹੋਣੇ ਜਿੰਨਾ ਯਾਰ ਦਾ ਕਰਜ਼ ਚੜਾਈ ਬੈਠੇ ਹਾਂ ਯਮ ਮੌਤ ਤੋਂ ਕੋਹਾਂ ਦੂਰ ਖੜੇ ਅਸੀਂ ਪਹਿਲਾਂ ਹੀ ਕਬਰ ਪਟਾਈ ਬੈਠੇ ਹਾਂ ਲੋਕੀ ਕਰਦੇ ਸਰਾਧ ਮਰੇ ਮੁੱਕਿਆਂ ਦਾ ਉਹ ਫੱਕਰ ਆਪਣਾ ਸਰਾਧ ਹੀ ਖਾਈ ਬੈਠੇ ਹੈ ਫੱਕਰ ਆਪਣਾ ਸਰਾਧ ਹੀ ਖਾਈ ਬੈਠੇ ਹੈ ਸੋ ਉਹਨਾਂ ਫਕੀਰਾਂ ਨੇ ਆਪਣਾ ਸਰਾਧ ਪਹਿਲਾਂ ਹੀ ਖਾਧਾ ਹੁੰਦਾ ਜ਼ਿਆਦਾ ਜਜ਼ਬਾਤੀ ਨਹੀਂ ਹੋਣਾ ਉਹਨਾਂ ਉਹਨਾਂ ਸ਼ਹੀਦਾਂ ਉਹਨਾਂ ਗੁਰੂਆਂ ਉਹਨਾਂ ਪੀਰਾਂ ਦੇ ਪਾਏ ਹੋਏ ਪੂਰਨਿਆਂ ਦੇ ਚੱਲਣਾ ਸੋ ਜਿੰਨੇ ਜਿੰਨੇ ਕਦਮ ਤੁਸੀਂ ਇਸ ਜਾਗਰਣ ਦੇ ਵਿੱਚ ਚੱਲ ਕੇ ਆਏ ਹੋ ਸਾਰਿਆਂ ਨੂੰ ਮਾਤਾ ਰਾਣੀ ਬਹੁਤ ਸਾਰਾ ਪਿਆਰ ਬਹੁਤ ਸਾਰੀ ਮੁਹੱਬਤ ਸਭ ਤੋਂ ਪਹਿਲਾਂ ਥੈਂਕ ਯੂ ਕਰਨਾ ਚਾਹਾਂਗਾ ਜੀ ਮਜੀਸ਼ੀਅਨ ਵੀਰ ਕਿ ਇੱਕ ਗਾਉਣ ਵਾਲੇ ਦੀ ਉਡਾਨ ਸਾਜੀ ਹੁੰਦੀ ਹੈ
की सिफत करा इन्हों साजिया की साज कि ही सोने वजाउन साजी की सिफत करा मैं इन्हों साजिया की साज कि ही सोने वजाउन साजी जदों मेर हो जाए इन्हों साजिया की कलाकार नू अरशों पहुंचाउन साजी कलाकार की पेश कोई चलती नहीं जदों अपनी आई ते आउन साजी साजां दे नाल खुल के ताड़ी मार दे और जिन्हें भी इतने पहुंचे सारे साउंड ऑपरेटर जिन्हें भी पहुंचे सारे माता राणी अपनी तरक्या बख्शे दिन दगुनी रात चुगनी तरक्की बख्शे सो आओ एक दो गल्लां दे नाल जिहड़े कलाकार नूं तुसीं इस मंच ते बुलाया इस थां ते बुलाया और उन्हां नूं फिर इनवाइटेड करांगे सो कहिंदे पीणियां चिलमां ते मारने सूटे दो ही शौक ने फकर दे पीणियां चिलमां ते मारने सूटे दो ही शौक ने फकर दे जो मिलिया सो खा लिया ते नहीं किसे नाल अकड़ दे मोम वर्गे नरम कालजे वांग बोल ने मिठे शक्कर दे ओ कर्मा वालिया नूं हुंदे फकरां दे दर्शन फकर नहीं किसे नूं टक्कर दे कलमंदर सदका इज्जतदार हुंदे खुल के ताड़ी मार दे ये कर्म दे सदका इज्जतदार हुंदे आ एक बार की गल है मैं किसी बंदे ने पूछ लिया मैं कहा मैं मां के दर्शन करने हैं मैनू की करना पऊगा वह कहिंदा विश्वास रखना पऊगा मैं कहा विश्वास तो सारे रखते हैं फिर मैनू किसी ने एक गल कही कहिंदा जे तू मां नू मिलना ना जिस रब नू मिलना जदों आपां पानी पीने ना आपां नू प्यास लगती पीने सो मां के दर्शन उदों होणगे जदों अंदर की तड़फ अंदर की प्यास होई ਉਹਨਾਂ ਚਿਰ ਕਿਸੇ ਜਿੰਨਾ ਮਰਜ਼ੀ ਦੁਨੀਆਂ 'ਤੇ ਘੁੰਮ ਲਓ ਬਹੁਤਾ ਮੰਦਰਾਂ ਮਸੀਤਾਂ 'ਤੇ ਜਾਣ ਦੀ ਲੋੜ ਨਹੀਂ ਮੈਂ ਇਹ ਨਹੀਂ ਕਹਿੰਦਾ ਮੰਦਰਾਂ 'ਚ ਜਾਓ ਮਸੀਤਾਂ 'ਚ ਜਾਓ ਪਰ ਉੱਥੋਂ ਕੁਛ ਸਿੱਖ ਕੇ ਆਓ ਉੱਥੋਂ ਕੁਛ ਹਾਸਲ ਕਰਕੇ ਆਓ ਉੱਥੇ ਜਿਹੜਾ ਪਾਠੀ ਜਾਂ ਰਾਗੀ ਬੈਠਾ ਉਹ ਕਹਿ ਕੀ ਰਿਹਾ ਆਪਾਂ ਫਾਰਮੈਲਿਟੀਆਂ ਪੂਰੀਆਂ ਕਰਦੇ ਹਾਂ ਸਵੇਰੇ ਉੱਠਦੇ ਹਾਂ 4 ਵਜੇ ਉੱਠ ਕੇ ਰੈਗੂਲਰ ਇਸ਼ਨਾਨ ਕਰਦੇ ਹਾਂ ਸੈਰ ਜਾਂਦੇ ਹਾਂ ਦਰਬਾਰ ਜਾਂਦੇ ਹਾਂ ਵਧੀਆ ਉੱਥੋਂ ਕੁਝ ਸਿੱਖਿਆ ਆਪਾਂ ਕੀ ਬਾਣੀ ਕੀ ਕਹਿੰਦੀ ਨਹੀਂ ਇਹ ਗੱਲਾਂ ਮੈਨੂੰ ਕਈ ਵਾਰ ਕਹਿੰਦੇ ਤੂੰ 4 ਵਜੇ ਉੱਠਦਾ ਪਰ ਕਦੀ ਗੁਰਦੁਆਰੇ ਨਹੀਂ ਗਿਆ ਮੈਂ ਇੱਕ ਬੰਦੇ ਨੂੰ ਪੁੱਛ ਲਿਆ ਮੈਂ ਕਿਹਾ ਤੂੰ ਗੁਰਦੁਆਰੇ ਜਾਂਦਾ ਰੋਜ਼ ਕਹਿੰਦਾ ਹਾਂ ਮੈਂ ਕਿਹਾ ਇਹ ਦੱਸ ਭਾਈ ਸਾਹਿਬ ਨੇ ਇੱਥੇ ਸਲੋਕ ਕੀ ਪੜ੍ਹਿਆ ਸੀ ਅੱਜ ਕਹਿੰਦਾ ਨਹੀਂ ਪਤਾ ਮੈਂ ਕਿਹਾ ਮੈਂ ਦੱਸ ਦਿੰਦਾ ਕੀ ਪੜ੍ਹਿਆ ਸੀ ਲੋੜ ਨਹੀਂ ਕਿਤੇ ਵੀ ਜਾਣ ਦੀ ਸਭ ਤੋਂ ਵੱਡਾ ਮੰਦਰ ਇਮਾਨ ਹੈ ਤੁਹਾਡਾ ਇਹਨੂੰ ਮਾਰ ਲਓ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ ਦੁਨੀਆਂ ਦੇ ਕਿਸੇ ਮੰਦਰ ਤੋਂ ਇੰਨੀ ਪਾਵਰ ਨਹੀਂ ਜਿਹੜਾ ਮਨ ਦੇ ਅੰਦਰ ਪਰਮਾਤਮਾ ਦਾ ਵਾਸਾ ਹੁੰਦਾ ਸੋ ਆਓ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮਾਈਕ 'ਤੇ ਸੱਦਾ ਦੇ ਰਿਹਾ ਉਸ ਆਵਾਜ਼ ਨੂੰ ਜਿਨ੍ਹਾਂ ਦੇ ਭਜਨਾਂ ਨੂੰ ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ ਕਿ ਸੁਨੇ ਹੈ ਤੇਰੇ ਨਗਮੇ ਅਮੀਰੋਂ ਕੇ ਮਹਿਲ ਮੇ ਕੁੱਲੀ ਮੇ ਵੀ ਤੇਰੀ ਆਵਾਜ਼ ਸੁਣੀ ਹੈ ਕੁੱਲੀ ਮੇ ਵੀ ਤੇਰੀ ਆਵਾਜ਼ ਸੁਣੀ ਹੈ ਜਿਹੜੇ ਲੋਕ ਸੁਰਾਂ ਨੂੰ ਪਿਆਰ ਕਰਦੇ ਨੇ ਸੁਰਾਂ ਦੇ ਬਾਰੇ ਕਿਸੇ ਸ਼ਾਇਰ ਨੇ ਬਹੁਤ ਬਾਖੂਬ ਲਿਖਿਆ ਹੈ ਕਿ ਸੁਰਾਂ ਦੀ ਇਬਾਦਤ ਲਈ ਮਨ ਮਾਰਨਾ ਪੈਂਦਾ ਸੁਰਾਂ ਨੂੰ ਜਿੱਤਣ ਲਈ 100 ਵਾਰ ਹਾਰਨਾ ਪੈਂਦਾ ਸੁਰ ਤੇ ਇਸ਼ਕ ਸੌਖਿਆਂ ਨਹੀਂ ਮਿਲਦੇ ਜ਼ਿੰਦਗੀ ਵਿੱਚ ਇਹਨਾਂ ਦਾ ਮੁੱਲ ਤਾਰਨਾ ਪੈਂਦਾ ਜ਼ਿੰਦਗੀ ਵਿੱਚ ਇਹਨਾਂ ਦਾ ਮੁੱਲ ਤਾਰਨਾ ਪੈਂਦਾ ਸੋ ਬਹੁਤ ਹੀ ਅੱਛੀ ਸਾਊਂਡ ਸਰਵਿਸ ਸਿਗਲਾ ਸਾਊਂਡ ਫਰੋਮ ਫਿਰੋਜ਼ਪੁਰ ਤੋਂ ਥੈਂਕ ਯੂ ਕਹਿਣਾ ਚਾਹਾਂਗੇ ਤੁਹਾਡੀਆਂ ਜ਼ੋਰਦਾਰ ਤਾੜੀਆਂ ਨਮਸਕਾਰ ਉਹ ਫਨਕਾਰ ਉਹ ਕਲਾਕਾਰ ਗਗਨ ਮਸਤਾਨਾ ਜੀ ਕਿਉਂਕਿ ਮਹਾਮਾਈ ਨੇ ਸ਼ੇਰ ਤੇ ਚੜ ਕੇ ਨੀ ਆਉਣਾ ਜੇ ਦਰਸ਼ਨ ਹੋਣੇ ਤੇ ਜੋਤ ਦੇ ਵਿੱਚ ਹੋਣੇ ਨੇ ਬੋਲ ਸੱਚੇ ਦਰਬਾਰ ਜੈ ਜ਼ਰੂਰ ਕਹਿੰਦੇ ਕਰੋ ਜਦੋਂ ਮਾਂ ਦੇ ਦਰਬਾਰ ਤੇ ਤੁਸੀਂ ਜੈ ਕਹਿਣਾ ਤੇ ਮਾਂ ਚਿੰਤਪੁਰਨੀ ਨੇ ਦਰਬਾਰ ਖੋਲ੍ਹ ਲੈਣਾ ਤੇ ਮਾਂ ਨੇ ਚੱਲ ਕਿੱਥੇ ਆ ਜਾਣਾ ਬੋਲ ਸੱਚੇ ਦਰਬਾਰ ਕੀ ਸਹੀ ਗੱਲ ਹੈ ਜੀ ਆ ਜਾਏਗੀ ਮਾਰੋ ਤਾੜੀ ਫਿਰ ਤਾੜੀ ਮਾਰੋ
मस्ती में दरा के शेरा वाली है तेरे दरबार अंदर ते मैनू कौन गरीब नू जानदा है वो लेके आसरा लग पार जामा ते मैनू आसरा ही तेरे नाम दा है इधर मंदिर बना इधर मस्जिद बना इधर गुरुद्वारा इधर गिरजा इधर मंदिर बना इधर मस्जिद बना इधर गुरुद्वारा इधर गिरजा ये सब मैया के द्वार हैं चाहे जहां भी तू गिरजा सारे ताड़ी मार के महामाई नु याद की कहने मस्ती में रंग मस्ताने हो गए समेटी मेटी ताड़ी नाल कहने मैया तेरे नाम के दीवाने हो गए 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 मस्ती में रंग मस्ताने हो गए मस्ती में रंग मस्ताने हो गए मैया तेरे नाम के दीवाने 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 हो गए मस्ती में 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 जेड़े जेड़े मां दी जिन्हां नूं मस्ती चढ़ी है दो हाथ दी ताड़ी जिन्नी बारी तुसी हाथ जोड़ने है उन्नी बारी दाती माने जिन्ने भी तुहाडे हाथ दे विच कोई दुख दी रेखा उन्हें कट देनी है बोल सच्चे दरबार जिन्नी जिन्नी बारी हाथ जुड़ते रहने आ ते मां किसे दा हिसाब नहीं रखदी बोल सच्चे दरबार की ताड़ी ताड़ी मार के सारे साजा दे नाल ताड़ी बजनी चाहिए पता लगे कि मां दे दरबार ते बैठे हो चैन मुझे आता नहीं तेरे बिना मैया कोई भाता नहीं तेरे बिना चैन मुझे आता नहीं तेरे बिना मैया कोई भाता नहीं कहते जदो सवेरे सात बज जाते हैं मां ते असि ये भालदे आ कि देसी घिओ कित्थे है ते बत्ती कित्थे है तेरी जोत नू जगाउणा है तेरे दर्शन नू पाउणा है जिहड़े जिहड़े दर्शन पाउंदे मां दे चरणां दे विच जोत दा ध्यान करके बैठ के सारे कहना है तेरे बिना चैन मुझे आता नहीं तेरे बिना मुझे कोई भाता नहीं तेरे बिना चैन मुझे आता नहीं तेरे बिना चैन कोई भाता नहीं तेरे बिना चैन मुझे आता नहीं तेरे बिना भैया कोई भाता नहीं तेरे बिना चैन मुझे आता नहीं तेरे बिना भैया कोई भाता नहीं लबो पे तेरे ही तराने हो गए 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 मेरे बेटे ताली ना कहने मैया तेरे नाम को मैया तेरे नाम के दीवाने हो गए मैया तेरे नाम के दीवाने हो गए मैया तेरे नाम के दीवाने हो गए We'll be right back.
और सीमा तेरे बच्चे हैं मैया अकल के दौड़ दौड़ कच्चे हैं मैया सलीम तेरे बच्चे हैं मैया अकल के थोड़े थोड़े पहले समझ आ रही है जिन्हू जिन्हू समझ आ रही है अपने कथकड़ कर लो जिन्हू समझ आ रही है पेड़ दी जे नहीं आ रही तो आप आवाज थोड़ी जी बता देंगे समझ आ रही है जी नहीं आ रही बाबा समझ नहीं आ रही साउंड हाँ साउंड घटा लो मेरी ने घटा दी थोड़ा थोड़ा घट कर जिन्नी भी संगत बैठी है चाहे थोड़ी है भावे ज्यादा है इन्नी श्रद्धा होनी चाहिए कि महामाई नूं इत्थे आउणा पैजे बोल सच्चे दरबार की क्योंकि जगराते दे विच तीन तरह के लोग आते हैं पहले होंगे है फरजूरा जिन्हां नूं यह पता लग्या कि अज वधवा परिवार घरे जागरण है आवांगे लंगर खावांगे मत्था टेकांगे चल करां ओह होंगे फर्ज पूरा करन बोल सच्चे दरबार की एक होंगे ने तरजूराम उन्हें पता लगता कि अज वधवा फैमिली घरे जागरण है जावांगे जे सोहणियां सोहणियां भेटा सुनाईया तो बह जाएंगे नहीं तो चलांगे घरां नूं बोल सच्चे दरबार की एक होंगे है अर्जूराम जिन्हां नूं पता लगता कि अज मनजीत पैलेस दे विच जागरण है उत्थे होर दा किसे दा मैनूं पता नहीं पर मेरी महामाई जरूर आऊगी बोल सच्चे दरबार की ते ओ मां नूं सुनाउण आए है अरजां बोल सच्चे दरबार की किसे ने गल्लां नहीं करनियां अज गल्लां मैं करनियां क्योंकि तुसीं सवेरे गल्लां करनियां आदियां मेरीआं भैणां इक दूजे नूं इह पुछी जांदियां आ सूट किन्ने दा लै के आईं इह सवेरे दस देंगे किन्ने दा लिआंदा कित्थों लिआंदा जदों रब काम वंडी जांदा सी सब तो पहला जिमीदार नूं पता लग्या कि रब काम वंडी जांदा कहिंदा महाराज मैनूं काम दे दिओ कहिंदा हल पिआ वाई जाई ते खाई जी फिर पता लग्या माजन भरा नूं ओह कहिंदा महाराज सानूं वी कोई काम दे दिओ कहिंदा कलम पई आ वाई जाई ते खाई जाई सही गल जी सही गल मेरीआं भैणां नूं पता लग्या कि रब काम वंडी जांदा इह कहिंदियां आपां वी जाके कुछ ले आईए कहिंदे महाराज सानू भी कोई काम दे दिओ ओह कहिंदा काम तो दिते सारे वंड आ रोला पिया ले जाना तो लै पहला वापस मुड़े आईआं फिर रस्ते दे विच कहिंदियां जे फ्री च रोला मिलता पै ही लै जांदी जाके धर्मराज नूं कहिंदे महाराज सानू रोला ही दे दिओ कहिंदा रोला तो पिया लै जो मैं तो वंडना ही आ पर ऐ दसो पाऊंगियां कित्थे ਕਹਿੰਦੀ ਅਸੀਂ ਪਾਵਾਂਗੇ ਜਗਰਾਤੇ 'ਚ ਅਸੀਂ ਪਾਵਾਂਗੇ ਕੀਰਤਨ 'ਚ ਅਸੀਂ ਪਾਵਾਂਗੇ ਸਾਸਨ 'ਚ ਕਿਸੇ ਨੇ ਰੋਲਾ ਨਹੀਂ ਪਾਉਣਾ ਬੋਲ ਸੱਚੇ ਦਰਬਾਰ ਕੀ ਜਿਹਨੂੰ ਜਿਹਨੂੰ ਜਨਮ ਦਿਨ ਦੀ ਖੁਸ਼ੀ ਹੈ ਤਾੜੀ ਮਾਰ ਕੇ ਕੀ ਕਹਿਣਾ ਭੇਜੀ ਔਰ ਸੀਮਾ ਤੇਰੇ ਬੱਚੇ ਹੈ ਮਈਆ ਅਕਲ ਕੇ ਥੋੜੇ ਥੋੜੇ ਕੱਚੇ ਹੈ ਮਈਆ ਭੇਜੀ ਔਰ ਸੀਮਾ ਤੇਰੇ ਬੱਚੇ ਹੈ ਮਈਆ ਅਕਲ ਕੇ ਥੋੜੇ ਥੋੜੇ ਕੱਚੇ ਹੈ ਮਈਆ ਭੇਜੀ ਔਰ ਸੀਮਾ ਤੇਰੇ ਬੱਚੇ ਹੈ ਮਈਆ ਅਕਲ ਕੇ ਥੋੜੇ ਥੋੜੇ ਕੱਚੇ ਹੈ ਮਈਆ ਭੇਜੀ ਔਰ ਸੀਮਾ ਤੇਰੇ ਬੱਚੇ ਹੈ ਮਈਆ ਅਕਲ ਕੇ ਥੋੜੇ ਥੋੜੇ ਕੱਚੇ ਹੈ ਮਈਆ ਭੇਜੀ ਔਰ ਸੀਮਾ ਤੇਰੇ ਕੱਚੇ ਹੈ ਮਈਆ ਅਕਲ ਕੇ ਥੋੜੇ ਥੋੜੇ ਕੱਚੇ ਹੈ मैया तेरे नाम मैया तेरे नाम के दीवाने हो गए भैया तेरे नाम के दीवाने हो गए भैया तेरे नाम के दीवाने हो गए दीवाने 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 ਹੋਰ ਵਜਾ ਲਓ ਮੇਰੇ ਵੱਲ ਹੀ ਵੇਖ ਲਿਆ ਕਰੂ ਅੱਧਾ ਘੰਟਾ ਹੋ ਗਿਆ ਬੰਦ ਕੀਤੇ ਨੂੰ ਇਹ ਨਹੀਂ ਪਰਵਾਨਾ ਮਿਊਜ਼ੀਕਲ ਗਰੁੱਪ ਹੈ ਤਾਂ ਪਰ ਥੋੜ੍ਹਾ ਜਿਹਾ
ਜਕਾਰਾ ਸ਼ੇਰਾਂ ਵਾਲੀ ਦਾ ਬੋਲੀ ਸਾਚੇ ਦਰਬਾਰ। ਹੁਣ ਉਹਨਾਂ ਸੱਤਾਂ ਭੈਣਾਂ ਦੀ ਗੱਲ ਕਰਨ ਲੱਗੇ ਹਾਂ। ਮਹਾਮਾਈ ਦੀ ਚਿੰਤਪੁਨੀ ਜਵਾਲਾ ਕਾਂਗੜਾ ਚਮੁੰਡਾ ਦੇਵੀ ਮਨੈਣਾ ਦੇਵੀ ਉਹਨਾਂ ਦੀ ਗੱਲ ਕਰਨ ਲੱਗੇ ਨੀ ਮੈਂ ਕਿਹੜੇ ਮੰਦਿਰ ਵੱਲ ਜਾਵਾਂ। ਸੱਤੇ ਭੈਣਾਂ ਇੱਕੋ ਜਿਹੀਆਂ ਇੱਕ ਜ਼ੋਰਦਾਰ ਤਾੜੀ ਮਾਰੋ ਸਾਡੇ ਦੇਵਾ ਜੀ ਦੇ ਨਾਂ ਦੀ ਜਿਨ੍ਹਾਂ ਨੇ ਤੁਹਾਡੀਆਂ ਰੱਬ ਵਰਗੇ ਰੂਹਾਂ ਦੇ ਦਰਸ਼ਨ ਕਰਾਏ। ਜ਼ੋਰਦਾਰ ਤਾੜੀ ਹੋਵੇ ਤਾੜੀ ਇੱਕ ਹੀ ਵੱਜੀ ਹੈ ਆਂਟੀ ਮਾਰਦੀ ਤਾੜੀ ਆਂਟੀ ਤਾੜਾ ਹੀ ਮਾਰ ਦਿੰਦੀ ਬਹੁਤ ਸੱਚੇ ਦਰਬਾਰ ਕੀ ਕਿਆ ਬਾਤ ਆਂਟੀ ਜੀ ਸਾਰੇ ਮਾਂ ਦੇ ਚਰਨਾਂ ਦੇ ਜੋਤ ਦਾ ਧਿਆਨ ਕਰਕੇ ਨੀ ਮੈਂ ਕਿਹੜੇ ਮੰਦਰ ਵੱਲ ਜਾਵਾਂ ਕਿ ਸੱਤੇ ਭੈਣਾਂ ਇੱਕੋ ਜਿਹੀਆਂ ਨੀ ਮੈਂ ਕਿਹੜੇ ਮੰਦਰ ਵੱਲ ਜਾਵਾਂ ਕਿ ਸੱਤੇ ਭੈਣਾਂ ਇੱਕੋ ਜਿਹੀਆਂ ਨੀ ਮੈਂ ਕਿਹੜੇ ਮੰਦਰ ਵੱਲ ਜਾਵਾਂ ਕਿ ਸੱਤੇ ਭੈਣਾਂ ਇੱਕੋ ਜਿਹੀਆਂ ਜਾਵਾ ਕੇ ਸੱਤੇ ਪੈਣਾ ਇੱਕੋ ਜਿਹੀਆਂ।